शाम ना घर डिनर ते आयो ठीक है भाई जरूर आपां गलबात करदे बैठ के ठीक है भाई मिलते हैं जरूर जान पहचान भी हो जूगी अपनी जरूर इतने भाई रश बड़ा वा कोई नहीं शाम नु मिलते हैं आप चलो ठीक है वीर जी ओके भाई बेबी जल्दी करो खाना लिया दो भूख बहुत लगी है यार पहले ही मेरा नॉट टूट गया है ऊपर तुसी खाना मंगी जा रहे हो प्लीज आज स्विगी तो ऑर्डर कर लो यार मैं डेली बाहर तक खा के पक चुके हैं प्लीज आज करे कुछ बना लो जानू आज बहुत गर्मी है ते आपा ना आज बाहरों ऑर्डर कर लेने हैं ते कल मैं तानू ना ताडी फेवरेट डिश बना के खाऊंगी सच्ची सच बेबी मेनू डिश तो याद आया अपनी गली च नवा कपल शिफ्ट होया ना उन्होंने अज आपां नू डिनर ते इनवाइट कीता ते शाम नू आपां उन्हां दे घर जा रहे हैं ते तू रेडी रहीं ठीक है कि आपां उन्हें मेन्यू भी दस सकते हैं यार तू कमली है अगलिया ने घर लिया आया कोई रेस्टोरेंट थोड़ी खोलिया होया यार मैं तो मजाक करती पई सी तुसी हरेक गल नू सीरियस लै जाने हो कोई गल नहीं मैं शाम नू रेडी रहूंगी ओके चलो ठीक है फिर शाम नू रेडी रहो हुण स्विगी तो ऑर्डर कर लो जल्दी जल्दी भुख बहुत लगी है ओके थैंक यू ਕਵਲ ਕੀ ਕਰ ਰਹੀ ਆ ਕੁਛ ਨਹੀਂ ਮੈਂ ਤੇ ਭਿੰਡੀਆਂ ਲੱਗੀ ਸੀ ਤੋੜਨ ਅੱਛਾ ਯਾਰ ਤੂੰ ਇਦਾਂ ਕਰ ਅੱਜ ਭਿੰਡੀਆਂ ਤੋੜਨ ਨੂੰ ਰਹਿਣ ਦੇ ਹਾਂਜੀ ਆਪਣੇ ਉਹ ਗਲੀ 'ਚ ਸਾਹਮਣੇ ਬਾਜ ਵਾਲੀ ਕੋਠੀ ਨਹੀਂ ਆ ਹਾਂਜੀ ਹਾਂਜੀ ਹਾਂ ਉਹ ਵੀਰ ਜੀ ਅੱਜ ਮੈਨੂੰ ਮਿਲੇ ਸੀਗੇ ਗਲੀ 'ਚ ਠੀਕ ਹੈ ਤੇ ਮੈਂ ਨਾ ਉਹਨਾਂ ਨੂੰ ਸ਼ਾਮ ਨੂੰ ਡਿਨਰ 'ਤੇ ਇਨਵਾਈਟ ਕੀਤਾ ਆ ਚਲੋ ਠੀਕ ਹੈ ਫਿਰ ਤੁਸੀਂ ਇੰਜ ਕਰੋ ਸ਼ਾਮਾਂ ਨੂੰ ਕੁਝ ਲੈ ਆਇਓ ਬਣਾਉਣ ਵਾਸਤੇ ਹਾਂ ਮੈਂ ਹੁਣੇ ਜਾਣਾ ਬਾਜ਼ਾਰ ਤੇ ਮੈਂ ਕੋਈ ਸਬਜ਼ੀ ਲੈ ਆਉਂਦਾ ਆ ਚਲੋ ਠੀਕ ਹੈ ਫਿਰ ਮੈਂ ਤਿਆਰ ਕਰ ਲੈਂਦਾ ਹਾਂ ਤੇ ਨਾਲੇ ਤੂੰ ਤਿਆਰ ਦੀਰ ਹੋ ਜਾਈਂ ਠੀਕ ਆ ਠੀਕ ਠੀਕ बेबी रेडी हो गए ਤੁਸੀਂ बेबी ओनली 2 मिनट्स यार 2 मिनट्स 2 मिनट्स ਕਰਦੇ 2 ਘੰਟੇ ਹੋ ਗਏ ਤੁਹਾਨੂੰ ਪਲੀਜ਼ ਚਲੋ ਓਕੇ ਬਹੁਤ ਆਈ ਐਮ ਰੈਡੀ ਰੈਡੀ सही गल है यार बहुत सोहना घर बनाया इन्होंने काफ़ी पैसे लगे अलग वधिया बनया ठीक है जी कोई ना बनावांगे आपां कवल वो अपने गेस्ट आने वाले ही ना वो आ गए तो चाह पानी लाओ फटाफट चलो ठीक है अरे फिर किवें दी लगी तुहानू नवी जगह दिल लग गया तुहाडा इत्थे आ के हाँ जी लग गया तुसीं सुनाओ होर घरे वधिया सारे हाँ जी सब वधिया तुसीं दसो की करदे रहंदे सारा दिन कुछ नहीं की करना घर दे काम करी दे आ और सवेरे उठ के नहा धो के इशनान करके ते मैं पाठ करन लग पैंदी आ ये बाहर नूं चले जांदे ने ते बस इदां ही
ਦੁਪਹਿਰ ਨੂੰ ਅਗਰ ਟਾਈਮ ਲੱਗੇ ਤਾਂ ਫਿਰ ਮੈਂ ਸੁਖਮਨੀ ਸਾਹਿਬ ਦਾ ਪਾਠ ਕਰ ਲੈਂਦੀ ਹਾਂ। ਮੈਂ ਸਾਰਾ ਦਿਨ ਇੱਦਾਂ ਹੀ ਕੰਮ ਕਾਰ 'ਚ ਹੀ ਲੰਘ ਜਾਂਦੀ ਹਾਂ। ਅੱਛਾ, ਪਰਮਾਤਮਾ ਨਾਲ ਜੁੜੇ ਹੋਏ ਹੋ ਤੁਸੀਂ ਫਿਰ। ਹਾਂਜੀ, ਵਧੀਆ ਟਾਈਮ ਸਪੈਂਡ ਹੋ ਜਾਂਦਾ। ਤੁਸੀਂ ਕੀ ਕਰਦੇ ਹੋ ਘਰ? ਮੈਂ ਕੁਛ ਨਹੀਂ, ਬਸ ਸਾਰਾ ਦਿਨ ਜਿਵੇਂ ਤੁਸੀਂ ਪਰਮਾਤਮਾ ਨਾਲ ਜੁੜੇ, ਮੈਂ ਟੀਵੀ ਨਾਲ ਜੁੜੀ ਹੋਈ ਹਾਂ, ਸਾਰਾ ਦਿਨ ਟੀਵੀ ਦੇਖ ਕੇ ਰਹੀਦਾ। ਫਿਰ ਦੀਦੀ, ਤੁਸੀਂ ਇਸ ਲਾਈਨ ਵਿੱਚ ਜੋਬ ਲਈ ਨਹੀਂ ਕਦੀ ਟਰਾਈ ਕੀਤਾ? ਹਾਂ, ਮੇਰਾ ਦਿਲ ਤਾਂ ਬਹੁਤ ਕਰਦਾ ਵਾ, ਪਰ ਹਜੇ ਮੈਨੂੰ ਇੰਨੀ ਜ਼ਰੂਰਤ ਫੀਲ ਨਹੀਂ ਹੁੰਦੀ। ਅਤੇ ਘਰ ਭਾਅ ਜੀ ਤੁਸੀਂ ਬਹੁਤ ਵਧੀਆ ਬਣਾਇਆ। ਹਾਂਜੀ, ਗਲੀ 'ਚ ਵੈਸੇ ਹੈ ਨਹੀਂ ਇਵੇਂ ਦਾ ਕੋਈ, ਕਾਫੀ ਵਧੀਆ ਡਿਜ਼ਾਇਨਿੰਗ ਕਰਾਈ। ਥੈਂਕ ਯੂ ਭਾਅ ਜੀ, ਥੈਂਕ ਯੂ। ਔਰ ਵੈਸੇ ਭਾਬੀ ਜੀ ਦਾ ਨੇਚਰ ਬਹੁਤ ਵਧੀਆ। ਠੀਕ ਹੈ ਜੀ, ਵਾਹਵਾ ਪੜ੍ਹੇ ਲਿਖੇ ਲੱਗਦੇ ਆ। ਹਾਂਜੀ ਹਾਂਜੀ, ਭਾਬੀ ਦਾ ਸੁਭਾਅ ਵੀ ਬੜਾ ਵਧੀਆ, ਕਾਫੀ ਸਿੰਪਲ ਨੇ। ਮੈਂ ਵੀ ਸੋਚਦਾ ਸੀਗਾ ਕਿ ਮੇਰੀ ਵਾਈਫ ਇਵੇਂ ਦੀ ਘਰੇਲੂ ਹੋਵੇ, ਬਹੁਤ ਵਧੀਆ ਨੇਚਰ ਲੱਗਾ ਮੈਨੂੰ ਇਹਨਾਂ ਦਾ। ਤੁਹਾਡੀ ਵਾਈਫ ਦਾ ਵੀ ਸੁਭਾਅ ਬਹੁਤ ਸੋਹਣਾ ਹੈ ਨਾ, ਮੈਂ ਵੀ ਚਾਹੁੰਦਾ ਸੀ ਕਿ ਮੇਰੀ ਵਾਈਫ ਇੱਦਾਂ ਦੇ ਸਟਾਈਲਿਸ਼ ਹੋਣ। ਨੋ ਡਾਊਟ ਭਾਬੀ ਜੀ, ਤੁਸੀਂ ਖਾਣਾ ਦਾ ਬਹੁਤ ਸਵਾਦ ਬਣਾਉਂਦੇ ਹੋ, ਪਰ ਕਦੀ ਤੁਸੀਂ ਬਾਹਰੋਂ ਆਰਡਰ ਕੀਤਾ ਹੈ? ਮੈਨੂੰ ਨਾ ਭਾਜੀ ਚੌਮਿਨਸ ਬਹੁਤ ਪਸੰਦ ਆ, ਔਰ ਮੈਂ ਜਦੋਂ ਵੀ ਖਾਣਾ ਬਣਾਉਣਾ ਜਾਂ ਪਸੰਦ ਨਹੀਂ ਕਰਦੀ ਤਾਂ ਮੈਂ ਹਮੇਸ਼ਾ ਆਰਡਰ ਕਰਦੀ ਹਾਂ। ਤੁਸੀਂ ਖਾਧੇ? ਨਹੀਂ, ਮੈਂ ਕਦੀ ਬਾਹਰ ਦਾ ਖਾਣਾ ਨਹੀਂ ਖਾਧਾ ਹੈਗਾ, ਇਸ ਕਰਕੇ ਘਰੇ ਬਣਾਉਂਦੀ ਹਾਂ। ਗੁਰਜੈਨ ਵੇਖੋ, ਅੱਜ ਨਾ ਜ਼ੋਮੈਟੋ ਤੇ ਨਾ ਨਿਊ ਡਿਸ਼ ਆਈ ਹੈ, ਤੇ ਆਪਾਂ ਆਰਡਰ ਕਿਉਂ ਨਹੀਂ ਕਰਦੇ? ਮੈਂ ਕਰ ਲਾਂ ਗੁਰਜੈਨ, ਕੀ ਮੈਂ ਜ਼ੋਮੈਟੋ ਤੇ ਨਿਊ ਡਿਸ਼ ਆਈ ਹੈ, ਮੈਂ ਆਰਡਰ ਕਰ ਲਾਂ। ਗੁਰਪ੍ਰੀਤ, ਜਦੋਂ ਦੇਖੋ ਜ਼ੋਮੈਟੋ ਜ਼ੋਮੈਟੋ ਯਾਰ, ਕਦੇ ਘਰੇ ਵੀ ਤੇ ਖਾਣਾ ਬਣਾ ਲਿਆ ਕਰ ਯਾਰ। ਮੈਂ ਇਸ ਵਾਰੀ ਤਾਂ ਬੋਲ ਰਹੀ ਹਾਂ ਤੈਨੂੰ, ਨਿਊ ਡਿਸ਼ ਆਈ ਹੈ ਟਰਾਈ ਕਰਨ 'ਚ ਕੀ ਹਰਜ ਆ? ਤੈਨੂੰ ਘਰੇ ਬਣਾਉਣ 'ਚ ਕੀ ਹਰਜ ਆ? ਕੱਲ ਕਵਲ ਨੇ ਕਿੰਨਾ ਵਧੀਆ ਖਾਣਾ ਬਣਾਇਆ ਸੀ, ਕਿੰਨਾ ਸਿੰਪਲ ਸਾਦਾ ਖਾਣਾ ਬਣਾਇਆ ਸੀ, ਤੂੰ ਅੱਜ ਤੱਕ ਘਰੇ ਖਾਣਾ ਖਿਲਾਇਆ ਮੈਨੂੰ? ਡੋਂਟ ਕੰਪੇਅਰ ਵਿਦ ਹਰ, ਓਕੇ? ਮੈਨੂੰ ਕਿਸੇ ਨਾਲ ਕੰਪੇਅਰ ਕਰਨ ਦੀ ਜ਼ਰੂਰਤ ਨਹੀਂ ਆ। ਮੈਂ ਅੱਜ ਘਰੇ ਖਾਣਾ ਖਾਣਾ, ਜਿੱਦਾਂ ਦਾ ਮਰਜ਼ੀ ਬਣਾ, ਮੈਨੂੰ ਨਹੀਂ ਪਤਾ, ਮੈਂ ਨਹੀਂ ਬਾਹਰੋਂ ਕੁਛ ਆਰਡਰ ਕਰਨਾ। ਤਜਿੰਦਰ, ਮੈਂ ਪਕੌੜੇ ਬਣਾਉਣ ਲੱਗੀ ਹਾਂ, ਨਾਲ ਕੀ ਲਓਗੇ, ਚਾਹ ਕੇ ਕੌਫੀ? ਯਾਰ ਤੈਨੂੰ ਪਕੌੜਿਆਂ ਤੋਂ ਬਿਨਾਂ ਹੋਰ ਕੁਛ ਸੋਚਦਾ ਨਹੀਂ ਆ, ਜਦੋਂ ਦੇਖ ਲਈਏ ਤੋਂ ਜਾਂ ਪਕੌੜੇ ਬਣਾ ਲੈਂਦੀ ਜਾਂ ਫਿਰ ਫੁੱਲ ਵੜੀਆਂ ਜਿਹੀਆਂ ਕੱਢ ਲੈਂਦੀ ਆ। ਅੱਜ ਤੁਹਾਨੂੰ ਕੀ ਹੋ ਗਿਆ ਵਾ, ਅੱਗੇ ਵੀ ਪਕੌੜੇ ਖਾਂਦੇ ਹੁੰਦੇ ਸੀ? ਯਾਰ ਉਹ ਕੱਲ੍ਹ ਭਾਅ ਜੀ ਆਏ ਸੀਗੇ, ਉਹਨਾਂ ਦੀ ਵਾਈਫ ਦੇਖੀ ਤੂੰ, ਕਿੰਨੀ ਇੰਟੈਲੀਜੈਂਟ ਸੀਗੀ, ਕਿੰਨੀਆਂ ਡਿਸ਼ਿਜ਼ ਦੇ ਨਾਮ ਲੈਣ ਡੀ ਸੀ ਉਹ, ਤੂੰ ਕੁਝ ਸੁਣੀਆਂ ਵੀ ਉਹਦੀਆਂ ਚੀਜ਼ਾਂ? ਤੁਸੀਂ ਉਹਨਾਂ ਨਾਲ ਮੇਰੀ ਤੁਲਨਾ ਨਾ ਕਰੋ, ਠੀਕ ਹੈ? ਮੈਂ ਜਿੱਦਾਂ ਦੀ ਹਾਂ ਠੀਕ ਹਾਂ, ਵੈਸੇ ਵੀ ਤੁਹਾਨੂੰ ਅੱਗੇ ਇਹੀ ਚੀਜ਼ਾਂ ਪਸੰਦ ਆਉਂਦੀਆਂ ਸੀ, ਹੁਣ ਕੀ ਹੋ ਗਿਆ ਤੁਹਾਨੂੰ? ਮੈਨੂੰ ਨਹੀਂ ਪਤਾ, ਠੀਕ ਹੈ, ਆਪਣੇ ਫੋਨ 'ਚ ਅੱਜ ਹੀ ਕੋਈ ਐਪ ਡਾਊਨਲੋਡ ਕਰ, ਔਨਲਾਈਨ ਮੈਨੂੰ ਕੋਈ ਵਧੀਆ ਜਿਹੀ ਡਿਸ਼ ਬਣਾ ਕੇ ਖਵਾ, ਮੈਂ ਤਾਂ ਖਾਣੀ ਹੈ, ਮੈਂ ਘਰ ਦੀ ਚੀਜ਼ ਨਹੀਂ ਖਾਣੀ, ਠੀਕ ਆ? ਤੁਸੀਂ ਮੇਰੀ ਉਹਨਾਂ ਨਾਲ ਤੁਲਨਾ ਨਾ ਕਰੋ, ਠੀਕ ਹੈ? ਮੈਨੂੰ ਜੋ ਹੁੰਦਾ ਨਾ, ਮੈਂ ਉਦਾਂ ਦੀ ਠੀਕ ਵਾਂ। ਫਿਰ ਮੈਂ ਵੀ ਨਹੀਂ ਖਾਣਾ, ਫਿਰ ਕੱਲੀ ਖਾਈ ਜਾ ਪਕੌੜੇ ਪਕੌੜੇ ਜੀ। ਹੈਲੋ, ਸਤਿ ਸ਼੍ਰੀ ਅਕਾਲ ਤਜਿੰਦਰ ਭਾਅ ਜੀ। ਹਾਂਜੀ ਹਾਂਜੀ, ਕੀ ਹਾਲ ਚਾਲ ਜੀ ਵੀਰ ਜੀ? ਅੱਛਾ ਭਾਈ, ਸ਼ਾਮ ਨੂੰ ਫ੍ਰੀ ਹੋ ਆਪਾਂ? ਥੋੜ੍ਹਾ ਚੱਲਦੇ ਹਾਂ ਬਾਹਰ ਨੂੰ। ਹਾਂ, ਜ਼ਿਆਦਾ ਨਹੀਂ, ਬਸ ਇੱਦਾਂ ਹੀ ਘੁੰਮ ਫਿਰ ਕੇ ਆਉਂਦੇ ਹਾਂ ਘੜੀ। ਠੀਕ ਹੈ ਭਾਅ ਜੀ, ਕੋਈ ਨਾ, ਮੈਂ ਤੁਹਾਨੂੰ ਪਿੱਕ ਕਰ ਲਵਾਂਗਾ ਜਾਂਦੇ ਜਾਂਦੇ। ਓਕੇ ਓਕੇ ਭਾਅ ਜੀ, ਓਕੇ ਜੀ। ਹੋਰ ਸੁਣਾਓ ਵੀਰ ਜੀ? ਬਸ ਭਾਅ ਜੀ ਵਧੀਆ ਠੀਕ ਠਾਕ ਜੀ। ਅਤੇ ਆਪਾਂ ਵੈਸੇ ਵੀਰ ਜੀ ਜਾ ਕਿੱਥੇ ਰਹੇ ਹਾਂ? ਕੁਛ ਨਹੀਂ ਭਾਜੀ, ਇੱਕ ਪਲਾਟ ਦੇਖਿਆ ਸੀ ਛੋਟਾ ਜਿਹਾ, ਉਹ ਮੈਂ ਤੁਹਾਨੂੰ ਸੋਚਿਆ ਕਿ ਨਾਲ ਲੈ ਜਾਂਦੇ, ਜਾ ਕੇ ਦਿਖਾ ਦਿੰਦੇ। ਦੇਖਿਓ ਦੇਖਿਓ ਵੀਰ ਜੀ, ਗੁਰਜੰਟ ਤੇ ਤਜਿੰਦਰ ਦਾ ਐਕਸੀਡੈਂਟ ਹੋ ਜਾਂਦਾ ਆ। ਕਾਫੀ ਗਹਿਰੀ ਸੱਟ ਲੱਗਣ ਦੇ ਕਾਰਨ ਦੋਵੇਂ ਜਾਣੇ ਬੈੱਡ ਰੈਸਟ ਤੇ ਚਲੇ ਜਾਂਦੇ ਨੇ, ਤੇ ਦੋਵਾਂ ਦੀ ਜੌਬ ਵਗੈਰਾ ਛੁੱਟ ਜਾਂਦੀ ਆ। 15-20 ਦਿਨ ਬਾਅਦ Thank you.
अर्जेंट उठो मेडिसिन ले। बहुत टेंशन हो रही है गुरप्रीत। क्यों? मेरा पता नहीं हूँ कितनी देर रहना मैं बिस्तरे ते, घर का खर्चा किवें चल रहा होगा, की बनूगा। देखो सानू इस बारे तुसी कोई टेंशन नहीं लेनी हैगी, तुहानू पता है कि मैं क्वालिफाइड हाँ, कर सकती हाँ, सैल्फ डिपेंडेंट हूँ। तुसी इस बारे कोई टेंशन नहीं लेनी, तुसी सिर्फ अपनी हेल्थ का ध्यान रखना है, वो सब तो जरूरी है। मैं कल ही अपनी जॉब लिए अप्लाई करती हाँ, मेरी पढ़ाई कदों काम आएगी, इस करके तुसी किसी चीज़ की टेंशन नहीं लेनी, तुसी सारा कुछ मेरे ते छड़ दो, ठीक है। नाले तुसी क्या सी ना कि तुहानू घर का खाना किन्ना पसंद आ, इसलिए मैं रोज़ यूट्यूब तो नवीं डिशेज़ देख रही हूँ ता जो मैं तुहानू रोज़ बना के दिया करा। नहीं नहीं गुरप्रीत, तुसी जोमैटो तो ही ऑर्डर कर लियो। देखो जे तुसी अज जॉब अप्लाई करन दा ना सोचते तो मेरे कोल भी कोई जॉब नहीं हैगी, आपां फाइनैंशली किन्ने वीक हो जाना सी। सीरियसली यार, रब तुहाडे वर्गा जीवन साथी सब नू दवे। यार दो तीन पी लेना है, पर बड़ी टेंशन होंदी यार मेनू लत्त दी। किस गल दी टेंशन होंदी तुहानू, तुसी रेस्ट करो। मैं वी पता नहीं कदों ठीक होनी आ, काम कर हुण जॉब जुगत जाया नहीं जांदा ते पैसे पूए कित्थों आउणे, ओह बड़ी टेंशन है यार। तुसी इस गल दी टेंशन ना लो, ठीक है। मैं ना अज ही गुरसेवक नूं कह के ना तुहाडी मशीन लवा लैनी आ, ते मैं कपड़े सीला करांगी, नाल मेरा टाइम पास हो जाए करेगा, ते नाल तुसी इस चीज़ दी नहीं टेंशन लैणी कि पैसा कितना जो भी आ वो मैं आपे सांभ लाँगी। बस तुम रेस्ट करो, सारा दिन या फोन ते ना लगे रहा करो, ठीक है। नलकबल सॉरी यार। सॉरी किस गल दी? सॉरी यार, उस दिन मैं तेनू शायद गलत बोलता सीगा थोड़ा, मैनू तेनू किसी नाल कंपेयर नहीं करना चाहिए, क्योंकि रब ने साडा जिथे भी जिस नाल भी जोड़ी बनाई है सानू उहदे विच ही खुश रहना चाहिए आ, क्योंकि कोई भी बंदा मेरे ख्याल नाल परफेक्ट नहीं हुंदा, हर किसी विच कोई ना कोई कमियां हुंदियां ते कुछ ना कुछ गुण होंदे आ। हुण तेरे नाल जिद्दां मान लो कि तेनू सिलाई कढ़ाई आउंदी आ ते अज उही गुण मेरे काम आ गया, है ना। जे इस तरह भी ना हुंदा ते फिर मैं अज किन्ना दुखी हो जाणा सीगा। चलो तुसीं इह गल्लां छड्डो, हस्बैंड वाइफ विच इहो जिहियां गल्लां हुंदियां रहिंदियां, ठीक है। तुसीं ना दुध ठंडा हो चलो, दुध पी लो पहिलां।